ਮੈਂ ਉਹਨਾਂ ਦੇ ਪਿਤਾ ਜੀ ਦਾ ਬਿਆਨ ਵੀ ਸੁਣਿਆ ਹੈ ਅਤੇ ਇਹ ਕੀ ਅੱਗੇ ਮੋੜ ਲੈਂਦਾ ਇਸ ਗੱਲ 'ਚ, ਕਿਉਂਕਿ ਆਹ ਚੀਜ਼ ਤਾਂ ਮੇਰੇ ਨਾਲ ਨਿੱਜੀ ਜੁੜੀ ਹੋਈ ਸੀ, ਜਿਹੜੀ ਆਪਣੀ ਬੰਦੀ ਸਿੱਖਾਂ ਵਾਲੀ ਗੱਲ ਆ ਮੇਰੇ ਨਾਲ ਨਿੱਜੀ ਜੁੜੀ ਹੋਈ ਸੀ। ਅੰਮ੍ਰਿਤਪਾਲ ਹੋਣਾ ਵਾਲੀ ਗੱਲ ਆ ਜਿਹੜੀ, ਉਹ ਮੇਰੇ ਨਾਲ ਨਿੱਜੀ ਨਹੀਂ ਜੁੜੀ ਹੋਈ, ਉਹ ਸੂਬੇ ਦੀ ਸਰਕਾਰ ਅਤੇ ਕੇਂਦਰ ਦੀ ਸਰਕਾਰ ਨੇ NSA ਲਾਇਆ, ਮਿਲ ਕੇ ਉਹਨਾਂ ਦੇ ਖਿਲਾਫ ਕਾਨੂੰਨ ਲਾਇਆ। ਮੈਂ ਜ਼ਰੂਰ ਇਹ ਕੋਸ਼ਿਸ਼ ਜ਼ਰੂਰ ਕਰੂੰਗਾ ਵੀ ਮੈਂ ਉਹਨਾਂ ਦੇ ਪਰਿਵਾਰ ਨੂੰ ਮਿਲਾਂ, ਉਹਨਾਂ ਦੇ ਨਾਲ ਇੱਕ ਮਿਨਿਸਟਰ ਹੋਣ ਨਾਤੇ ਸੈਂਟਰ ਦਾ ਉਹਨਾਂ ਨਾਲ ਜ਼ਰੂਰ ਗੱਲਬਾਤ ਆ ਜਿਹੜੀ ਉਹਨਾਂ ਦੀ ਸਮਝਾਂ ਵੀ ਅੱਗੇ ਤੁਸੀਂ ਕੀ ਕਰਨਾ ਚਾਹੁੰਦੇ ਹੋ। ਤੁਸੀਂ ਜਾ ਕੇ ਅੰਦਰ ਮਿਲਦੇ ਹੋ ਅੰਮ੍ਰਿਤਪਾਲ ਨੂੰ, ਆਖਰ ਲੋਕਾਂ ਨੇ ਵੋਟ ਉੱਥੇ ਵੀ ਕੀ ਪਾਈ ਆ? ਹੁਣੀ ਮੰਨਾ ਜੀ ਸਾਡੇ ਕੈਂਡੀਡੇਟ BJP ਦੇ ਬੈਠੇ ਸੀ, ਉਹ ਕਹਿੰਦੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਸ ਤਰੀਕੇ ਕਿਉਂ ਵੋਟ ਪਾਈ, ਲੋਕਾਂ ਨੇ ਇੱਕੋ ਗੱਲ 'ਤੇ ਵੋਟ ਪਾਈ ਵੀ ਅੰਮ੍ਰਿਤਪਾਲ ਜੇ MP ਬਣਾ ਦਿੰਦੇ ਤਾਂ ਬਾਹਰ ਆ ਜੂ, ਅਤੇ ਇਹ ਭਾਵਨਾ ਹੈ ਉੱਥੇ ਦੇ ਲੋਕਾਂ ਦੀ ਵੀ ਬਾਹਰ ਆ ਜੇ। ਪਰ ਹੁਣ ਅੱਗੇ ਉਹਦੇ ਉਹਨਾਂ ਦੀ ਪਰਿਵਾਰ ਦੀ ਉਹਨਾਂ ਨਾਲ ਕੀ ਗੱਲ ਹੁੰਦੀ ਆ ਵੀ ਉਹ ਅੱਗੇ ਉਹ ਭਵਿੱਖ 'ਚ ਬਾਹਰ ਆਉਂਦੇ ਆ, MP ਬਣਦੇ ਆ, ਕੀ ਕਰਨਾ ਚਾਹੁੰਦੇ ਆ? ਐਂ ਤਾਂ ਸਿਮਰਨਜੀਤ ਮਾਨ ਵੀ MP ਬਣੇ, ਉਹਨਾਂ ਦੇ ਵੀ ਬੜੇ ਇਸ਼ੂ ਸੀ, ਪਰ ਉਹਨਾਂ ਨੇ ਇੱਕ ਬੜੇ ਤਰੀਕੇ ਨਾਲ ਇਸ ਵਾਰ ਵੀ ਪਾਰਲੀਮੈਂਟ 'ਚ ਆਪਣੀ ਗੱਲ ਚੱਕੀ, ਪਰ ਕਦੇ ਵੀ ਉਹਨਾਂ ਨੇ, ਹਾਲਾਂਕਿ ਕਾਨੂੰਨੀ ਮਸਲਾ ਹੈ, ਕਾਨੂੰਨ ਦੇ ਮੁਤਾਬਕ ਹੀ ਬਾਹਰ ਆਉਣਾ, ਪਰ ਰਵਨੀਤ ਬਿੱਟੂ ਨੂੰ ਲੱਗਦਾ ਹੈ ਕਿ ਜੇ ਲੋਕਾਂ ਨੇ ਮੈਂਡੇਟ ਉਹਨਾਂ ਦੇ ਹੱਕ ਦੇ ਵਿੱਚ ਦੇਤਾ ਤਾਂ ਹੁਣ ਅੰਮ੍ਰਿਤਪਾਲ ਸਿੰਘ ਨੂੰ ਵੀ ਬਾਹਰ ਆ ਜਾਣਾ ਚਾਹੀਦਾ। ਇਹ ਨਹੀਂ ਗੱਲ, ਇਹ ਤਾਂ ਕਾਨੂੰਨੀ ਮੁਤਾਬਕ ਹੀ ਚੱਲਣਾ। ਇਹ ਇੱਕ, ਮੈਂ ਕਮੇਟੀ ਦਾ ਚੇਅਰਮੈਨ ਸੀ, ਐਬਸੈਂਸ ਕਮੇਟੀ ਇੱਕ ਆਉਂਦੀ, ਇੱਕ BSP ਦੇ MP ਨੇ ਕੋਈ ਰੇਪ ਕੀਤਾ ਸੀ ਕੇਸ 'ਚ, ਉਹ 5 ਸਾਲ MP ਰਹੇ ਆ, ਆਪਣੇ BSP ਦੇ MP ਸੀ UP ਤੋਂ, ਮੈਂ ਨਾਂ ਤਾਂ ਨਹੀਂ ਲਊਂਗਾ, ਉਹ MP 5 ਸਾਲ ਹੀ ਜਿਹੜਾ ਹੈ ਉਹਨਾਂ ਨੇ ਜੇਲ੍ਹ 'ਚ ਕੱਟੀ, ਕਿਉਂਕਿ ਕਾਨੂੰਨ ਨੇ ਸਜ਼ਾ ਦਿੱਤੀ ਹੋਈ ਸੀ, ਕੋਰਟ ਨੇ ਸਜ਼ਾ ਦਿੱਤੀ ਸੀ। ਹੁਣ ਇਹਦੇ ਵਿੱਚ ਮੈਂ ਇੱਕ ਵਾਰ ਜ਼ਰੂਰ ਜਿਹੜੀ ਆ ਪਰਿਵਾਰ ਦੇ ਮੈਂਬਰਾਂ ਨੂੰ ਜ਼ਰੂਰ ਮਿਲੂੰਗਾ, ਉਹਨਾਂ ਨਾਲ ਕੀ ਗੱਲਬਾਤ ਹੁੰਦੀ ਹੈ, ਕਿਵੇਂ ਹੁੰਦੀ ਆ, ਉਹ ਜੇ ਚਾਹੁਣਗੇ ਤਾਂ, ਕਿਉਂਕਿ ਮੈਂ ਉਹਨਾਂ ਦੇ ਇੱਕ ਚੈਨਲ 'ਤੇ ਜ਼ਰੂਰ ਉਹਨਾਂ ਦੇ ਪਿਤਾ ਜੀ ਦੀ ਗੱਲ ਸੁਣੀ ਆ, ਉਹ ਮਿਲ ਕੇ ਵੀ ਕੀ ਅੱਗੇ ਉਹਨਾਂ ਦੀ ਕੀ ਸੋਚ ਅੰਮ੍ਰਿਤਪਾਲ ਹੋਣਾ ਦੀ, ਆਖਿਰ ਉਹਨਾਂ ਦੀ ਵੀ ਤਾਂ ਕੋਈ ਸੋਚ ਹੋਣੀ ਹੈ ਨਾ ਵੀ ਮੈਂ ਭਾਈ ਆਹ ਕਾਨੂੰਨ ਮੇਤੋਂ ਆਹ ਕਮੀ ਰਹਿ ਗਈ, ਆਹ ਗਲਤੀ ਹੋ ਗਈ ਜਿਹਦੇ ਕਰਕੇ ਇਹ ਲੱਗਿਆ, ਮੈਂ ਅੱਗੇ ਇਹਨੂੰ ਕੀ ਸੁਧਾਰਨਾ ਚਾਹੁੰਦਾ, ਇਹਨੂੰ ਅੱਗੇ ਕੀ ਠੀਕ ਕਰਨਾ ਚਾਹੁੰਦਾ, ਉਹ ਗੱਲਬਾਤ ਜਿਹੜੀ ਹੈ ਜ਼ਰੂਰ ਮੈਂ ਉਹਨਾਂ ਦੇ ਪਰਿਵਾਰ ਨਾਲ ਕਰੂੰਗਾ। ਮੈਂ ਉਹਨਾਂ ਦੇ ਪਿਤਾ ਜੀ ਦਾ ਬਿਆਨ ਵੀ ਸੁਣਿਆ ਹੈ ਅਤੇ ਇਹ ਕੀ ਅੱਗੇ ਮੋੜ ਲੈਂਦਾ ਇਸ ਗੱਲ 'ਚ, ਕਿਉਂਕਿ ਆਹ ਚੀਜ਼ ਤਾਂ ਮੇਰੇ ਨਾਲ ਨਿੱਜੀ ਜੁੜੀ ਹੋਈ ਸੀ, ਜਿਹੜੀ ਆਪਣੀ ਬੰਦੀ ਸਿੱਖਾਂ ਵਾਲੀ ਗੱਲ ਆ ਮੇਰੇ ਨਾਲ ਨਿੱਜੀ ਜੁੜੀ ਹੋਈ ਸੀ। ਅੰਮ੍ਰਿਤਪਾਲ ਹੋਣਾ ਵਾਲੀ ਗੱਲ ਆ ਜਿਹੜੀ, ਉਹ ਮੇਰੇ ਨਾਲ ਨਿੱਜੀ ਨਹੀਂ ਜੁੜੀ ਹੋਈ, ਉਹ ਸੂਬੇ ਦੀ ਸਰਕਾਰ ਅਤੇ ਕੇਂਦਰ ਦੀ ਸਰਕਾਰ ਨੇ NSA ਲਾਇਆ, ਮਿਲ ਕੇ ਉਹਨਾਂ ਦੇ ਖਿਲਾਫ ਕਾਨੂੰਨ ਲਾਇਆ। ਮੈਂ ਜ਼ਰੂਰ ਇਹ ਕੋਸ਼ਿਸ਼ ਜ਼ਰੂਰ ਕਰੂੰਗਾ ਵੀ ਮੈਂ ਉਹਨਾਂ ਦੇ ਪਰਿਵਾਰ ਨੂੰ ਮਿਲਾਂ, ਉਹਨਾਂ ਦੇ ਨਾਲ ਇੱਕ ਮਿਨਿਸਟਰ ਹੋਣ ਨਾਤੇ ਸੈਂਟਰ ਦਾ ਉਹਨਾਂ ਨਾਲ ਜ਼ਰੂਰ ਗੱਲਬਾਤ ਆ ਜਿਹੜੀ ਉਹਨਾਂ ਦੀ ਸਮਝਾਂ ਵੀ ਅੱਗੇ ਤੁਸੀਂ ਕੀ ਕਰਨਾ ਚਾਹੁੰਦੇ ਹੋ। ਤੁਸੀਂ ਜਾ ਕੇ ਅੰਦਰ ਮਿਲਦੇ ਹੋ ਅੰਮ੍ਰਿਤਪਾਲ ਨੂੰ, ਆਖਰ ਲੋਕਾਂ ਨੇ ਵੋਟ ਉੱਥੇ ਵੀ ਕੀ ਪਾਈ ਆ? ਹੁਣੀ ਮੰਨਾ ਜੀ ਸਾਡੇ ਕੈਂਡੀਡੇਟ BJP ਦੇ ਬੈਠੇ ਸੀ, ਉਹ ਕਹਿੰਦੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਸ ਤਰੀਕੇ ਕਿਉਂ ਵੋਟ ਪਾਈ, ਲੋਕਾਂ ਨੇ ਇੱਕੋ ਗੱਲ 'ਤੇ ਵੋਟ ਪਾਈ ਵੀ ਅੰਮ੍ਰਿਤਪਾਲ ਜੇ MP ਬਣਾ ਦਿੰਦੇ ਤਾਂ ਬਾਹਰ ਆ ਜੂ, ਅਤੇ ਇਹ ਭਾਵਨਾ ਹੈ ਉੱਥੇ ਦੇ ਲੋਕਾਂ ਦੀ ਵੀ ਬਾਹਰ ਆ ਜੇ। ਪਰ ਹੁਣ ਅੱਗੇ ਉਹਦੇ ਉਹਨਾਂ ਦੀ ਪਰਿਵਾਰ ਦੀ ਉਹਨਾਂ ਨਾਲ ਕੀ ਗੱਲ ਹੁੰਦੀ ਆ ਵੀ ਉਹ ਅੱਗੇ ਉਹ ਭਵਿੱਖ 'ਚ ਬਾਹਰ ਆਉਂਦੇ ਆ, MP ਬਣਦੇ ਆ, ਕੀ ਕਰਨਾ ਚਾਹੁੰਦੇ ਆ? ਐਂ ਤਾਂ ਸਿਮਰਨਜੀਤ ਮਾਨ ਵੀ MP ਬਣੇ, ਉਹਨਾਂ ਦੇ ਵੀ ਬੜੇ ਇਸ਼ੂ ਸੀ, ਪਰ ਉਹਨਾਂ ਨੇ ਇੱਕ ਬੜੇ ਤਰੀਕੇ ਨਾਲ ਇਸ ਵਾਰ ਵੀ ਪਾਰਲੀਮੈਂਟ 'ਚ ਆਪਣੀ ਗੱਲ ਚੱਕੀ, ਪਰ ਕਦੇ ਵੀ ਉਹਨਾਂ ਨੇ, ਹਾਲਾਂਕਿ ਕਾਨੂੰਨੀ ਮਸਲਾ ਹੈ, ਕਾਨੂੰਨ ਦੇ ਮੁਤਾਬਕ ਹੀ ਬਾਹਰ ਆਉਣਾ, ਪਰ ਰਵਨੀਤ ਬਿੱਟੂ ਨੂੰ ਲੱਗਦਾ ਹੈ ਕਿ ਜੇ ਲੋਕਾਂ ਨੇ ਮੈਂਡੇਟ ਉਹਨਾਂ ਦੇ ਹੱਕ ਦੇ ਵਿੱਚ ਦੇਤਾ ਤਾਂ ਹੁਣ ਅੰਮ੍ਰਿਤਪਾਲ ਸਿੰਘ ਨੂੰ ਵੀ ਬਾਹਰ ਆ ਜਾਣਾ ਚਾਹੀਦਾ। ਇਹ ਨਹੀਂ ਗੱਲ, ਇਹ ਤਾਂ ਕਾਨੂੰਨੀ ਮੁਤਾਬਕ ਹੀ ਚੱਲਣਾ। ਇਹ ਇੱਕ, ਮੈਂ ਕਮੇਟੀ ਦਾ ਚੇਅਰਮੈਨ ਸੀ, ਐਬਸੈਂਸ ਕਮੇਟੀ ਇੱਕ ਆਉਂਦੀ, ਇੱਕ BSP ਦੇ MP ਨੇ ਕੋਈ ਰੇਪ ਕੀਤਾ ਸੀ ਕੇਸ 'ਚ, ਉਹ 5 ਸਾਲ MP ਰਹੇ ਆ, ਆਪਣੇ BSP ਦੇ MP ਸੀ UP ਤੋਂ,
ਮੈਂ ਨਾਂ ਤਾਂ ਨਹੀਂ ਲਊਂਗਾ, ਉਹ ਐਮ ਪੀ 5 ਸਾਲ ਹੀ ਜਿਹੜਾ ਹੈ ਉਹਨਾਂ ਨੇ ਜੇਲ੍ਹ 'ਚ ਕੱਟੀ, ਕਿਉਂਕਿ ਕਾਨੂੰਨ ਨੇ ਸਜ਼ਾ ਦਿੱਤੀ ਹੋਈ ਸੀ, ਕੋਰਟ ਨੇ ਸਜ਼ਾ ਦਿੱਤੀ ਸੀ। ਹੁਣ ਇਹਦੇ ਵਿੱਚ ਮੈਂ ਇੱਕ ਵਾਰ ਜ਼ਰੂਰ ਜਿਹੜੀ ਆ ਪਰਿਵਾਰ ਦੇ ਮੈਂਬਰਾਂ ਨੂੰ ਜ਼ਰੂਰ ਮਿਲੂੰਗਾ, ਉਹਨਾਂ ਨਾਲ ਕੀ ਗੱਲਬਾਤ ਹੁੰਦੀ ਹੈ, ਕਿਵੇਂ ਹੁੰਦੀ ਆ, ਉਹ ਜੇ ਚਾਹੁਣਗੇ ਤਾਂ, ਕਿਉਂਕਿ ਮੈਂ ਉਹਨਾਂ ਦੇ ਇੱਕ ਚੈਨਲ 'ਤੇ ਜ਼ਰੂਰ ਉਹਨਾਂ ਦੇ ਪਿਤਾ ਜੀ ਦੀ ਗੱਲ ਸੁਣੀ ਆ, ਉਹ ਮਿਲ ਕੇ ਵੀ ਕੀ ਅੱਗੇ ਉਹਨਾਂ ਦੀ ਕੀ ਸੋਚ, ਅੰਮ੍ਰਿਤਪਾਲ ਹੋਣਾ ਦੀ ਆਖਿਰ ਉਹਨਾਂ ਦੀ ਵੀ ਤਾਂ ਕੋਈ ਸੋਚ ਹੋਣੀ ਹੈ ਨਾ, ਵੀ ਮੈਂ ਭਾਈ ਆਹ ਕਾਨੂੰਨ ਮੇਤੋਂ ਆਹ ਕਮੀ ਰਹਿ ਗਈ, ਆਹ ਗਲਤੀ ਹੋ ਗਈ ਜਿਹਦੇ ਕਰਕੇ ਇਹ ਲੱਗਿਆ, ਮੈਂ ਅੱਗੇ ਇਹਨੂੰ ਕੀ ਸੁਧਾਰਨਾ ਚਾਹੁੰਦਾ, ਇਹਨੂੰ ਅੱਗੇ ਕੀ ਠੀਕ ਕਰਨਾ ਚਾਹੁੰਦਾ, ਉਹ ਗੱਲਬਾਤ ਜਿਹੜੀ ਹੈ ਜ਼ਰੂਰ ਮੈਂ ਉਹਨਾਂ ਦੇ ਪਰਿਵਾਰ ਨਾਲ ਕਰੂੰਗਾ।